ਇਸ ਘਟਨਾ ਤੋਂ ਬਾਅਦ ਹੋਰ ਵੀ ਕਈ ਤਰ੍ਹਾਂ ਦੇ ਸਵਾਲ ਮਨ ਵਿੱਚ ਪੈਦਾ ਹੁੰਦੇ ਹਨ ਕਿ ਪਿਛਲੇ 2-2.5 ਸਾਲਾਂ ਤੋਂ ਆਪਣੇ ਹਲਕੇ ਦੇ ਕੈਬਨਿਟ ਮੰਤਰੀ ਸ਼੍ਰੀ ਲਾਲ ਚੰਦ ਜੀ ਨੂੰ ਫੋਰੈਸਟ ਡਿਪਾਰਟਮੈਂਟ ਦਿੱਤਾ ਗਿਆ ਹੈ ਕਿ ਉਹਨਾਂ ਨੇ ਆਪਣੇ ਹਲਕੇ ਵਿੱਚ ਆਉਂਦੀ ਵਾਈਲਡ ਲਾਈਫ ਸੈਂਚੁਰੀ ਵਿੱਚ ਕਿੰਨੇ ਵਿਜ਼ਿਟ ਕੀਤੇ ਹਨ, ਜੇਕਰ ਵਿਜ਼ਿਟ ਕੀਤੇ ਹਨ ਤਾਂ ਕੀ ਆਬਜ਼ਰਵ ਕੀਤਾ ਗਿਆ ਹੈ, ਆਬਜ਼ਰਵ ਕਰਨ ਤੋਂ ਬਾਅਦ ਉਸ ਨੂੰ ਇੰਪਰੂਵਮੈਂਟ ਕਰਨ ਲਈ ਕੀ ਸਟੈਪ ਲਏ ਗਏ ਹਨ, ਜੇਕਰ ਸਟੈਪ ਲਏ ਗਏ ਹਨ ਤੇ ਅੱਜ ਸਾਨੂੰ ਇਹ ਮੌਕਾ ਕਿਉਂ ਦੇਖਣਾ ਪੈ ਰਿਹਾ ਹੈ। ਸਾਡੀ ਕਿਸੇ ਵੀ ਪਾਰਟੀ ਨਾਲ ਜਾਂ ਫਿਰ ਕਿਸੇ ਦੇ ਵੀ ਨਾਲ ਸਾਡੀ ਨਿੱਜੀ ਕੋਈ ਵੀ ਸਮੱਸਿਆ ਨਹੀਂ ਹੈਗੀ, ਪਰ ਵੀ ਲਵ ਨੇਚਰ ਐਂਡ ਵੀ ਲਵ ਦਿਸ ਐਗਜ਼ਿਸਟੈਂਸ। Everything is dependent on nature and we cannot predict any life without nature, and we will always try to raise our voice to the extent we can.